ਗੰਗਾ ਜੀ ਹੋ ਕੇ ਰੱਥਾਂ ਤੇ ਸਵਾਰ ਵਨ ਸਵੰਨੀ ਕਈ ਪ੍ਰਕਾਰ ਦੇ ਪਕਵਾਨ ਨਾਲ ਲੈ ਕੇ ਝਬਾਲ ਦੀ ਬੀੜ ਨੂੰ ਤੁਰੇ ਜਾ ਰਹੇ ਨੇ। ਕਿਸੇ ਵੀਰ ਭੈਣ ਦੀ ਮਾਇਆ ਡਿੱਗੀ ਹੈ, ਉਹ ਮਾਇਆ ਜੋ ਮਹਾਂਪੁਰਸ਼ਾਂ ਵੱਲੋਂ ਸੇਵਾਦਾਰ ਬੈਠੇ ਨੇ ਟੋਕਰੀ ਤੇ ਉਹਨਾਂ ਕੋਲ ਪਹੁੰਚੀ ਹੈ।
जिस वीर भैन की माया डिगी है वह अपनी माया की गिणती दसे, जे गिणती असा दस दी फिर तो कोई भी हणके कह सकता है कि मेरी माया सी भी इनी। इस करके उन्हें मैनू माया की गिणती दसी है, पर मैं स्टेज पर माया की गिणती नहीं दसनी। जिंदी डिगी है उन्हें पता ही होगा मेरी जेब विचों इन्ने डिगे ने, वो इस करके अपनी माया की गिणती स्टेज पर आण के दसे। तो टोकरी वाले वीर को जो महापुरशा को अपनी माया आण के प्राप्त कर सकते हैं। शाम तक कोई ना वीर भैन आया तो फिर बी गुरु की टोकरी जी जाने ने, सेवा जी जाने ने। तो हथ बन के बेनती है क्योंकि किसी वीर भैन की कोई माया डिगी है वह माया की गिणती दस के स्टेज तो आ के टोकरी वाले सिंह को माया प्राप्त कर सकते हैं। होर गुरु की संगत वालों ये गुरु घर दिया सेवावान वास्ते वेखो, गुरु की टोकरी नाल ही गुरु घर दिया सेवावान चल दिया ने। गुरु के लंगर, गुरु घर दिया इमारतां, जो कुछ भी है गुरु घर के कीर्तनी ढाडी जथियां नूं कमिश्री जथियां नूं ये गुरु की टोकरी विचों माया दिती जांदी है। सो वध चढ़ के तुसी गुरु की टोकरी विच हिस्सा पाओ ताकि तुहाडी माया दिती सफल होवे। इस दे नाल नाल तुसी इतिहास के सत्कार विच भी माया भेजी है। सतगुरु गुरदेव पातशाह तुहाडियां सारियां दियां हाजरियां प्रवान करन, चढ़दी कला बख्शन। एक बार सारिया संगतां मन बिरतियां एकागर करके आपो अपनियां रसना तो गज के कहो, नानक नाम चढ़दी कला तेरे भाणे सरबत दा पला। ब्रह्म ज्ञानी बाबा बुढ़ा जी झबाल दी बीड़ विच ने, याद रखना अकबर बादशाह दो वार गोंदवाल साहब विखे आया। जदों गुरु अमरदास महाराज दे लंगर विच बैठ के इन्हें प्रशादा छकिया ते अनबड़ा आनंद आया। इन्हें कहा कि पातशाह मैं गुरु के लंगर वास्ते जगीर ला दें, क्योंकि मैनू पता लगा गुरु का लंगर वास्ते संगतां रोज पिटावा लैके आउंदियां ने, रस्ता लैके आउंदियां ने, जगीर ला देने आ, जगीर तो लंगर चलता रहेगा। गुरु अमरदास महाराज कहंदे ने कि बादशाह अगर तू लंगर नाल जगीर ला देगा लंगर गुरु की संगत का नहीं रहेगा, लंगर एक बादशाह का होके रह जाएगा। असी गुरु के लंगर नू किसी की मलकीयत नहीं बन देनी चाहते। वेखो गुरु का लंगर वरत रहा, कोई दाल लिया रहा, कोई आटा लिया रहा, कोई होर समगरी लिया रहा। गुरु का लंगर एक सारिया का साझा लंगर है। जांदा जांदा अकबर बादशाह कुछ पिंडा का पटा लेके बीबी भानी जी के नाम से दे गया। वो बहुत समा कहने आले विच प्यार आ। जदों गुरु रामदास महाराज ने अमृतसर शहर वसाया, वह गुरु अमरदास महाराज ने लिखा हुआ पट्टा बीबी भानी नूं दिता। तो इस पट्टे दे विच ये आउंदा सी झबाल का परगना, झबाल का परगना इस पट्टे दे विच आउंदा सी। ते जदों गुरु अर्जन देव महाराज गुरता गद्दी दे वारस बने, इस झबाल के परगने विच जिन्हों गुरद्वारा बाबा बुढ़ा जी करके आप अज जानते हैं, बीड़ साहब करके जानते हैं, यह इलाका बीड़ का सी, जंगल का सी। इत्थे ब्रह्म ज्ञानी बाबा बुढ़ा जी बैठ के माल डंगर की सेवा कराया करते सन, प्रशादा रोजाना गुरु के लंगर विच उपजांदा सी। हुण जगत माता गंगा जी गुरु अर्जन देव महाराज जी के हुक्म अनुसार पुत्र की मन च भावना लैके ते वन सवन्ने पकवान का तैयार करके झबाल की बीड़ नूं तुरे जा रहे ने। हुण जदों घटा उड्डियां रस्ते कच्चे सन ते ब्रह्म ज्ञानी बाबा बुढ़ा जी कोल इक सिख बैठा, बाबा जी ने पुछया बड़िया तूड़ा उड्डियां ने, बड़िया घटा उड्डियां ने, बड़िया गवार चढ़ी है। एक सिख ने कहा बाबा जी इउं प्रतीत हुंदा है अज सानू पता लगा कि जगत माता गंगा जी आ रहे ने रथा ते सवार होके तुहानू प्रशादा छकाउण वास्ते। ओ आ रहे सह सभा रसना तो बचन निकलिया, गुरु क्या नू किधरों भाजड़ पै गई है, साध बचन अटलादा। हुण इत्थे तुसी विचार करो थोड़ी जी कि ब्रह्म ज्ञानी बाबा बुढ़ा जी ने श्राप दिता है। श्राप कठोर आत्मा चो निकलता है,
ਸਰਾਪ ਸਤੀ ਸਤੇ ਹੋਏ ਦਿਲ ਵਿੱਚੋਂ ਨਿਕਲਦਾ ਹੈ। ਕਿਸੇ ਨੂੰ ਕੋਈ ਦੁੱਖ ਦੇਵੇ, ਕਿਸੇ ਤੇ ਕੋਈ ਗੁੱਸਾ ਪ੍ਰਗਟ ਕਰੇ, ਉਹ ਫਿਰ ਕਹਿੰਦਾ ਕਿ ਜਾ ਫਿਰ ਤੇਰਾ ਆਹ ਨੁਕਸਾਨ ਹੋ ਜੇ, ਉਹ ਹੋ ਜੇ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਕਿਤੇ ਕਠੋਰ ਆਤਮਾ ਦੇ ਸਨ? ਨਹੀਂ, ਅਸਲ ਵਿੱਚ ਜੋ ਸ਼ਬਦ ਕਿਹਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਸਿੱਖੀ ਦੇ ਵਾਧੇ ਵਾਸਤੇ ਕਿਹਾ, ਸਿੱਖੀ ਦੇ ਵਾਧੇ ਵਾਸਤੇ ਕਿਹਾ, ਅੱਗੇ ਜਾ ਕੇ ਨਿਰਣਾ ਹੋ ਜਾਵੇਗਾ। ਖੈਰ ਨੇੜੇ ਪਹੁੰਚੇ, ਪਕਵਾਨ ਲਾਏ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਪੁੱਛਣਾ ਕੀਤਾ, ਮਾਂ ਆਓ ਕਿਵੇਂ ਆਉਣੇ ਹੋਏ ਨੇ? ਤੇ ਜਗਤ ਮਾਤਾ ਗੰਗਾ ਜੀ ਨੇ ਕਿਹਾ, ਬਾਬਾ ਜੀ ਪਤੀ ਪਰਮੇਸ਼ਰ ਦੇ ਹੁਕਮ ਅਨੁਸਾਰ ਤੁਹਾਡੇ ਕੋਲ ਆਈ ਹਾਂ, ਇਹ ਨਾਲੇ ਪ੍ਰਸ਼ਾਦਾ ਛਕੋ, ਵੰਨ ਸਵੰਨੇ ਪਕਵਾਨ, ਤੇ ਨਾਲੇ ਮੇਰੇ ਹੱਕ ਅੰਦਰ ਅਰਦਾਸ ਕਰੋ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਕਿਹਾ, ਮਾਂ ਜਿਸ ਘਰ ਵਿੱਚੋਂ ਚੱਲ ਕੇ ਆਏ ਜੇ, ਉਸ ਘਰ ਵਿੱਚ ਤਾਂ ਭੰਡਾਰੇ ਭਰੇ ਭਰੇ, ਮੈਂ ਤਾਂ ਉਸ ਘਰ ਦਾ ਘਾਈਆ ਹਾਂ, ਮੈਂ ਉਸ ਘਰ ਦਾ ਕੂਕਰ ਹਾਂ, ਤੇ ਨਾਲੇ ਜਿਹੜੇ ਮਾਂ ਸਾਡੇ ਵਾਸਤੇ ਪਕਵਾਨ ਤਿਆਰ ਕਰਕੇ ਲਿਆਂਦੇ ਨੀ, ਮਾਂ ਇਹ ਤਾਂ ਅਮੀਰ ਲੋਕਾਂ ਦੇ ਖਾਣ ਵਾਸਤੇ ਨੇ, ਸਾਡੇ ਵਾਸਤੇ ਗੁਰੂ ਕਾ ਲੰਗਰ ਰੁੱਖਾ ਮਿੱਸਾ ਪ੍ਰਸ਼ਾਦਾ ਹੋਵੇ, ਮਾਂ ਅਸੀਂ ਉਹ ਛਕ ਸਕਦੇ ਹਾਂ। ਹਾਂਜੀ, ਬੋਲੀ ਸ਼ਹਿਦ ਨਾਲੋਂ ਬੇਸ਼ੱਕ ਹੋਵੇ ਮਿੱਠੀ, ਰੂਪ ਰੱਬ ਨੇ ਲੱਦੀ, ਬੇਸ਼ੱਕ ਗਹਿਣਿਆਂ ਨਾਲ ਹੋਵੇ ਮਤੂ ਛਕੀਆ, ਉਸ ਦੀ ਕਦਰ ਕੋਈ ਨਾ, ਜਿਨ੍ਹਾਂ ਗੋਦ ਵਿੱਚ ਖੇਡਦਾ ਲਾਲ ਹੋਵੇ, ਜਿਨ੍ਹਾਂ ਜਿੰਦ ਜਾਨ ਪੁੱਤਰ, ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਦੇ ਵਿੱਚ ਪ੍ਰਾਣ ਪੁੱਤਰ, ਜਿਉਂਦੀ ਜਾਨ ਸਹਾਰਾ ਨੇ ਜ਼ਿੰਦਗੀ ਦਾ, ਮਰ ਗਿਆ ਦੇ ਪਿੱਛੋਂ ਨਿਸ਼ਾਨ ਪੁੱਤਰ, ਸੀਤਲ ਪੁੱਤਰਾ ਬਾਜਨਾ ਸੋਹਣ, ਮਾਪੇ ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਕਿਹਾ, ਮਾਂ ਮੇਰੇ ਵਾਸਤੇ ਰੁੱਖਾ ਮਿੱਸਾ ਗੁਰੂ ਕੇ ਲੰਗਰ ਦਾ ਪ੍ਰਸ਼ਾਦਾ ਚਾਹੀਦਾ, ਇਸ ਤਰਲ ਪਦਾਰਥ ਸਾਡੇ ਖਾਣ ਵਾਸਤੇ ਨਹੀਂ, ਇਹ ਅਮੀਰ ਲੋਕਾਂ ਦੇ ਖਾਣ ਵਾਸਤੇ ਨੇ। ਖੈਰ ਵਾਪਸ ਆ ਗਏ ਨੇ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਪੁੱਛਿਆ, ਗੰਗਾ ਗਏ ਸੋ? ਹਾਂ ਸਵਾਮੀ ਗਏ ਜ਼ਰੂਰ ਸਾਂ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਕੀ ਛਕਣਾ ਸੀ, ਉਹਨਾਂ ਤਾਂ ਇਹ ਕਹਿ ਦਿੱਤਾ ਆਪਣੀ ਰਸਨਾ ਤੋਂ, ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪੈ ਗਈ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਗੰਗਾ ਗਏ ਕਿਵੇਂ ਸੋ? ਸਵਾਮੀ ਰੱਥਾਂ ਤੇ ਸਵਾਰ ਹੋ ਕੇ ਕਈ ਪ੍ਰਕਾਰ ਦੇ ਪਕਵਾਨ ਤਿਆਰ ਕੀਤੇ, ਦਾਸੀਆਂ ਟਹਿਲਣਾ ਸੇਵਾਦਾਰ ਨਾਲ ਗਏ, ਬੜੀਆਂ ਸ਼ਾਨੋ ਸ਼ੌਕਤ ਨਾਲ ਗਏ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਗੰਗਾ ਜਦੋਂ ਕਿਸੇ ਕੋਲੋਂ ਕੁਝ ਲੈਣਾ ਹੋਵੇ ਉਦੋਂ ਹਮੇਸ਼ਾ ਹੀ ਨੀਵੇਂ ਹੋ ਕੇ ਜਾਣਾ ਪੈਂਦਾ। ਸਿਮਲ ਰੁੱਖ ਬੜਾ ਉੱਚਾ ਹੈ, ਨਾ ਉਹਦੇ ਪੱਤੇ ਕਿਸੇ ਕੰਮ, ਨਾ ਉਹਦੇ ਫੁੱਲ ਕਿਸੇ ਕੰਮ, ਇਸ ਘਰ ਵਿੱਚ ਤਾਂ ਨੀਵਿਆਂ ਨੂੰ ਫਲ ਲੱਗਦੇ ਨੇ, ਨੀਵਿਆਂ ਨੂੰ। ਸਾਹਿਬਾਂ ਨੇ ਪਾਵਨ ਬਾਣੀ 'ਚ ਫੈਸਲਾ ਦੇ ਦਿੱਤਾ, ਸਿਮਲ ਰੁੱਖ ਸਰਾਏਰਾ ਅਤ ਦੀਰ ਗਿਆਤ ਮੁੱਚ, ਉਹ ਜੇ ਆਵੇ ਆਸ ਕਰ ਜਾਹੇ ਨਰਾਸੇ ਕਿੱਤ, ਫਲ ਫਿੱਕੇ ਫੁੱਲ ਬੱਕ ਬੱਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ, ਨੀਵੇਂ ਸੁਗੌਰਾ ਹੋਏ। ਖੈਰ ਜਗਤ ਮਾਤਾ ਗੰਗਾ ਜੀ ਨੇ ਕਿਹਾ, ਸਵਾਮੀ ਤੁਸੀਂ ਆਪ ਹੀ ਜਾਣ ਦੀ ਫਿਰ ਵਿਧੀ ਦੱਸੋ, ਮਨ ਨੂੰ ਨੀਵਾਂ ਕਰੋ, ਆਪਣੇ ਹੱਥੀ ਪ੍ਰਸ਼ਾਦਾ ਤਿਆਰ ਕਰੋ। ਕਹਿੰਦੇ ਨੇ ਕਿ ਇੱਕ ਵਾਰ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਦ੍ਰੋਪਦੀ ਨੇ ਬੇਨਤੀ ਕੀਤੀ
कि मैं भंडारा करना है। भगवान श्री कृष्ण जी ने कह दिता द्रौपदी भंडारा तो जरूर कर, पर एक गल याद रखी, भंडारे विच हस्तनापुरी का हर कोई संत आना चाहिए, कोई संत इस भंडारे तो वांझा ना रह जाए। तो उन्हें कहा मैं भंडारा करा तो मैनू किवें पता लगेगा कि जग संपूर्ण हो गया। भगवान श्री कृष्ण जी ने कहा द्रौपदी अगर तू भंडारा एक मन च तला के कीता, सारे हस्तनापुरी के संतां ने आण के पकवान छक लिया, यह मंदिर का घड़ियाल अपने आप वजेगा, मंदिर का घड़ियाल अपने आप वजेगा। खैर द्रौपदी ने भंडारा तैयार किया, बर्तन आप साफ किए, साधु संतां महात्मा सदा पत्र दिता, पर एक संत नूं सद्या ही ना, एक संत नूं सद्या ना, मंदिर का घड़ियाल वजा ना, मथे ते हाथ मार के कहिंदी है इन्ना खर्च कर बैठी हां, कोई संत तो मैं रहन नहीं दिता, ते मंदिर का घड़ियाल तो वजा ही नहीं। भगवान श्री कृष्ण जी ने फिर कह दिता द्रौपदी मैं तैनूं कहा सी कि हर एक साधु संत महात्मा सदी, सद्या ही सारे, हाँ जी सद्या, तो कहिंदे बाल्मीक सद्या ही, कहिंदे बाल्मीक सद्या ही, वह कहिंदी वह तो शूदर है, वह तो नीवी जात विचों है, वह तो कुत्ते मार के खाण वाला है। भगवान श्री कृष्ण जी कहिंदे ने द्रौपदी तेरी निगाह विच शूदर होवेगा, तेरी निगाह विच वह कुत्ते मार के खाण वाला होवेगा, पर मेरी निगाह विच असली वह संत ही। पातशाह ने पावन बाणी च इहदा फैसला दिता है, स्वान सत्तर अजात सब ते, स्वान सत्तर अजात सब ते कृष्ण लावे हेत, मेरा उहदे नाल हेती, मेरा उहदे नाल प्यार ही। कहिंदे ने कि द्रौपदी गई जाके हाथ जोड़ के क्या बाल्मीक आओ भंडारे विचों आण के पकवान छको। दो बाल्मीक होए ने, एक रामचंद्र दे टाइम, एक भगवान श्री कृष्ण दे टाइम, ये जड़े कृष्ण दे टाइम बाल्मीक होए ने उनकी गल है। खैर उस संत ने साध ने कह दिता अगो मैं नहीं पकवान छकना, उन्हें कहा क्यों, उन्हें कहा घट्टो घट मैनू 500 असमेध जग दे फल का वरदान दे, मैं तां तेरे भंडारे विचों जाके लंगर छकूंगा। उन्हें मथे ते हाथ मार के द्रौपदी कहिंदी लै अगे एक भंडारा रचिया सी उह तां पूरा नहीं होया, आ साध ने नवीं डाउणी पाती अगो, ये किवें हुण मैं इहदे अड़ौणी नूं कढ़ां। खैर दो चार मिनट तो बाद कहिंदे ने कि द्रौपदी का मत्था ठणकिया, मत्था ठणकिया, उहदे मत्थे ठणके विचों एक आवाज निकली, उन्हें कहा जदों भगवान श्री कृष्ण कथा करते ने, कहिंदे ने कथा करदे आ करदे आ कहिंदे हुंदे ने कि एक कदम एक साधु वल जाण वास्ते पुटिया जावे, एक कदम दा घटो घट असहयार असमेत जग दे फल दा वरदान मिलदा है, एक कदम दा। उहदी मैं तां कई सौ कदम चल के आई हाँ, भगवान श्री कृष्ण जी कहिंदे ने एक कदम साधु वल जाण वास्ते पुटिया जावे ते हजारां समेत जग दे फल दा वरदान मिल जांदा है, ते मैं तां कई सौ कदम चल के आई हाँ। कहिंदी भगवान बाल्मीक जी तुसी 500 दी कहिंदे ते हजारां समेत जग दे फल दा वरदान लै लो, ते चलो चल के पकवान छको। बाल्मीक कहिंदे ने कि गए ने साहब, कहिंदे ने जब ते दर्शन भेटे साधु भले दिन सो आए। भाई साहब भाई गुरदास जी कहिंदे ने सिखा एक कदम गुरु घर वल जाण वास्ते पुट, एक कदम गुरु घर वल जाण वास्ते पुट, ते मेरे पातशाह तैनूं कई कदम अगों आप लैण वास्ते जाणगे। चरण सरण गुर एक पैंडा जाए चल, चरण सरण गुर एक पैंडा जाए चल, सतगुरु कोट पैंडा आगे होए लेत है, पावनी भगत पाए कौडी अगर भाग राखे। इत्थे कोई टका राके मत्था टेके, वैसे कौडी दी कोई कीमत नहीं,
ਕੋਈ ਕੌਡੀ ਦੀ ਕੀਮਤ ਨਹੀਂ, ਕੌਡੀ ਦੀ ਕੋਈ ਚੀਜ਼ ਆਪਾਂ ਖਰੀਦ ਨਹੀਂ ਸਕਦੇ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਘਰ ਵਿੱਚ ਟਕਾ ਵੀ ਪ੍ਰਵਾਨ ਹੈ, ਕੌਡੀ ਵੀ ਪ੍ਰਵਾਨ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਂ ਹੀ ਗੁਰ ਸਰਬ ਨਦਾਨ ਦਾਨ ਦੇਤ ਹੈ। ਖੈਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਗੰਗਾ, ਜਦੋਂ ਕਿਸੇ ਕੋਲੋਂ ਕੁਝ ਲੈਣਾ ਹੋਵੇ ਨਾ, ਉਦੋਂ ਨੀਵੇਂ ਹੋ ਕੇ ਜਾਣਾ ਚਾਹੀਦਾ ਹੈ। ਤੇ ਜਗਤ ਮਾਤਾ ਗੰਗਾ ਜੀ ਹੱਥ ਜੋੜ ਕੇ ਕਹਿੰਦੇ ਨੇ ਕਿ ਸਵਾਮੀ ਮੈਨੂੰ ਇਸ ਬਾਰੇ ਕੋਈ ਸਮਝ ਨਹੀਂ, ਆਪ ਤੁਸੀਂ ਦੱਸੋ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਆਪ ਆਪਣੀ ਰਸਨਾ ਤੋਂ ਪੁੱਤਰ ਲੈਣ ਦੀ ਵਿਧੀ ਜਗਤ ਮਾਤਾ ਗੰਗਾ ਜੀ ਨੂੰ ਹੇ ਨਾ ਜਾਈਦਾ ਏ।
ਸੇਵਾ ਟਹਿਲ ਗਰੀਬੀ ਨਿਰਮਾਣ ਹੋਈਏ ਤਾਂ ਫਿਰ ਮਨ ਬਾਛਤ ਫਲ ਪਾਈਦਾ ਏ। ਸੁਬਾ ਉੱਠ ਕੇ ਚੱਕੀ ਵਿੱਚ ਪੀ ਸਾਟਾ, ਜੇਕਰ ਪੁੱਤ ਪਿਆਰੜਾ ਚਾਹੀਦਾ ਏ ਫਿਰ ਦੁੱਧ ਰਿੜਕ ਲੱਸੀ ਮੱਖਣ ਨਾਲ ਲੈ ਜਾ, ਪੈਦਲ ਚੱਲ ਕੇ ਪੰਧ ਮਕਾਈਦਾ ਏ, ਫਿਰ ਮਿਲੇਗਾ ਸੂਰਮਾ ਪੁੱਤ ਤੈਨੂੰ, ਹੋਉ ਪਾਤਸ਼ਾਹ ਕੁੱਲ ਲੁਕਾਈਦਾ ਏ। ਸੇਵਾ ਕੀਤੀ ਹੋਈ ਫੇਰ ਮਨਜ਼ੂਰ ਹੁੰਦੀ, ਪਹਿਲਾਂ ਆਪਣਾ ਆਪ ਗਵਾਈਦਾ ਏ। ਆਪ ਗਵਾਈਐ ਤਾਂ ਸ਼ਹੁ ਪਾਈਐ ਅਵਰ ਕੈਸੀ ਚਤਰਾਈ। ਆਪਣਾ ਆਪ ਗਵਾਉਣਾ ਪਵੇਗਾ, ਆਪਣਾ ਆਪ ਢਾਲਣਾ ਪਵੇਗਾ। ਯਾਦ ਰੱਖੋ ਜਿਵੇਂ ਇੱਕ ਦਾਣਾ ਮਿੱਟੀ ਵਿੱਚ ਮਿੱਟ ਜਾਵੇ, ਉਹਦੇ ਵਿੱਚੋਂ ਇੱਕ ਨਹੀਂ ਅਨੇਕਾਂ ਹੀ ਦਾਣੇ ਉਪਜਦੇ ਨੇ। ਸਰ ਮੁਹੰਮਦ ਡਾਕਟਰ ਇਕਬਾਲ ਲਿਖਦਾ, ਮਟਾ ਦੇ ਆਪਣੀ ਹਸਤੀ ਕੋ ਕਿ ਗਰ ਕਿਸ਼ ਮਰਤਬਾ ਚਾਹੇ, ਕਿ ਦਾਨਾ ਖਾਕ ਮੈਂ ਮਿਲ ਕਰ ਗੁਲੇ ਗੁਲਜ਼ਾਰ ਹੋਤਾ ਹੈ। ਹੇ ਇਨਸਾਨ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਦਬੀਰ ਸੇ ਪਹਿਲੇ ਖੁਦਾ ਖੁਦ ਬੰਦੇ ਸੇ ਪੂਛੇ ਬਤਾ ਤੇਰੀ ਰਜਾ ਕਿਆ ਹੈ। ਫਿਰ ਉਦੋਂ ਅਕਾਲ ਪੁਰਖ ਪ੍ਰਸੰਨ ਹੋਵੇ, ਅਕਾਲ ਪੁਰਖ ਫਿਰ ਆਪ ਪੁੱਛਦਾ ਹੁਣ ਤੇਰੀ ਕੀ ਰਜਾ ਹੈ। ਫਿਰ ਜਿਨ੍ਹਾਂ ਨੇ ਉਹਨੂੰ ਪਾ ਲਿਆ, ਜਿਨ੍ਹਾਂ ਨੇ ਉਹਨੂੰ ਰਜਾ ਲਿਆ, ਉਹ ਫਿਰ ਬਹੁਤੀਆਂ ਲਿਲਕਣੀਆਂ ਨਹੀਂ ਲੈਂਦੇ। ਉਹ ਫਿਰ ਧੰਨੇ ਵਰਗੇ ਕਹਿੰਦੇ ਨੇ, ਅਕਾਲ ਪੁਰਖ ਲੋਕ ਤਾਂ ਤੇਰੇ ਅੱਗੇ ਦੀਵੇ ਜਗਾ ਕੇ ਆਰਤੀਆਂ ਕਰਦੇ ਹੋਣਗੇ, ਮੈਂ ਸਿੱਧਾ ਸਾਦਾ ਜੱਟ ਮੇਰਾ ਤੇਰੇ ਅੱਗੇ ਹੱਥ ਜੋੜ ਕੇ ਆਰਤਾ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ, ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀਓ, ਪੰਨੀਆਂ ਛਾਦਰ ਨੀਕਾ ਅਨਾਜ ਮੰਗੂ ਸਤ ਸੀਕਾ, ਗਊ ਭੈਸ ਮੰਗੋ ਲਵੇਰੀ ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਰ ਧੰਨਾ ਮੰਗੀ। ਇੱਕ ਬੇਨਤੀ ਹੈ ਕਿ ਅੰਮ੍ਰਿਤ ਦਾ ਬਾਟਾ ਅੱਜ ਤਿਆਰ ਹੋਣਾ। ਪੰਜ ਪਿਆਰੇ ਸਹਿਬਾਨ ਪਹੁੰਚ ਚੁੱਕੇ ਨੇ, ਜਿਨ੍ਹਾਂ ਗੁਰਮੁਖ ਪਿਆਰਿਆਂ ਵੀਰਾਂ ਭੈਣਾਂ ਨੇ ਖੰਡੇ ਬਾਟੇ ਦੀ ਦਾਤ ਪ੍ਰਾਪਤ ਕਰਨੀ ਹੈ। ਸਣ ਕੇ ਸੀ ਇਸ਼ਨਾਨ ਕਰਕੇ ਆਪ ਤੁਸੀਂ ਉਹ ਵੀਰ ਭੈਣਾਂ ਪਹੁੰਚੇ ਹੋਣਗੇ। ਦੂਜੀ ਗੱਲ ਹੈ, ਜੇ ਉਹਨਾਂ ਕੋਲ ਕਕਾਰ ਹੈਣ ਤਾਂ ਬਹੁਤ ਵਧੀਆ, ਅਗਰ ਉਹਨਾਂ ਕੋਲ ਕਕਾਰ ਨਹੀਂ, ਉਹ ਸਾਹਮਣੇ ਗੁਰਮੁਖ ਪਿਆਰੇ ਵੀਰ ਮੰਜੇ ਉੱਤੇ ਕਕਾਰ ਰੱਖ ਕੇ ਬੈਠੇ ਨੇ, ਜੇ ਉਹ ਕਕਾਰਾਂ ਦੀ ਭੇਟਾ ਦੇ ਸਕਦੇ ਨੇ ਅੰਮ੍ਰਿਤ ਭਲਾਖੀ ਤਾਂ ਦੇ ਦੇਣ, ਅਗਰ ਉਹ ਕਕਾਰਾਂ ਦੀ ਭੇਟਾ ਨਹੀਂ ਵੀ ਦੇ ਸਕਦੇ ਤੇ ਕਕਾਰ ਉੱਥੋਂ ਭੇਟਾ ਰਹਿ ਤਾਂ ਤੁਸੀਂ ਪ੍ਰਾਪਤ ਕਰ ਸਕਦੇ ਜੀ। ਤੁਸੀਂ ਜੋ ਯਥਾ ਸ਼ਕਤ ਆਪਣੇ ਵੱਲੋਂ ਕਕਾਰਾਂ ਵਾਸਤੇ ਯੋਗ ਭੇਟਾ ਜੋ ਤੁਸੀਂ ਦੇਣਾ ਚਾਹੋ ਦੇ ਸਕਦੇ ਜੇ, ਅਗਰ ਤੁਸੀਂ ਨਹੀਂ ਵੀ ਭੇਟਾ ਦੇ ਸਕਦੇ ਤੇ ਮਹਾਂਪੁਰਸ਼ਾਂ ਵੱਲੋਂ ਫੈਸਲਾ ਲਿਆ ਗਿਆ ਕਿ ਅੰਮ੍ਰਿਤ ਅਬਲਾਖੀਆਂ ਨੂੰ ਕਕਾਰ ਇੱਥੋਂ ਬਿਲਕੁਲ ਫ੍ਰੀ ਦਿੱਤੇ ਜਾਣਗੇ। ਵੈਸੇ ਕੋਈ ਐਸੀ ਗਲਤ ਨਹੀਂ, ਹੁਣ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਆਰਥਿਕ ਪੱਖੋਂ ਆਪਾਂ ਖੁਸ਼ਹਾਲ ਹਾਂ, ਕਿਉਂਕਿ ਕਲਗੀ ਵਾਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਐਸਾ ਇੱਕ ਬੂਟਾ ਲਾਇਆ, ਸਿੱਖ ਜ਼ਿੰਦਗੀ ਵਿੱਚ ਕਦੇ ਵੀ ਹੱਥ ਮੰਗ ਕੇ ਕਦੇ ਕਿਸੇ ਕੋਲ ਭੀਖ ਨਹੀਂ ਮੰਗਦਾ, ਅਤੇ ਇਹ ਤਾਂ ਵੀ ਗੁਰੂ ਦੀ ਬਖਸ਼ਿਸ਼ ਹੈ, ਇਹ ਤਾਂ ਗੁਰੂ ਦੀ ਖੁਸ਼ੀ ਦੇ ਆਪਾਂ ਪਾਤਰ ਬਣਨਾ ਹੈ। ਅਤੇ ਕਕਾਰ ਕਈ ਵਾਰ ਕਹਿੰਦੇ ਹਾਂ ਕਿ ਅੰਮ੍ਰਿਤ ਨਾਲ ਛਕਣਾ, ਪਰ ਕਕਾਰਾਂ ਜੋਗੇ ਸਾਡੇ ਕੋਲ ਪੈਸੇ ਨਹੀਂ ਹੈਗੇ, ਇਹ ਤਾਂ ਇੱਕ ਢਿੱਲੇਪਣ ਦੀ ਨਿਸ਼ਾਨੀ ਹੁੰਦੀ ਹੈ, ਅਤੇ ਖੈਰ ਕਈ ਵਾਰ ਕਈਆਂ ਦੀ ਮਜਬੂਰੀ ਵੀ ਹੁੰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਾਂ ਕਿ ਤੁਸੀਂ ਕਕਾਰ ਉੱਥੋਂ ਭੇਟਾ ਰਹਿ ਤੇ ਜਾ ਕੇ ਪ੍ਰਾਪਤ ਕਰ ਸਕਦੇ ਜੇ। ਅੰਮ੍ਰਿਤ ਦਾ ਬਾਟਾ ਤਕਰੀਬਨ 11:30-12 ਵਜੇ ਸ਼ੁਰੂ ਹੋਵੇਗਾ, ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਬਲਾਖੀਆਂ ਨੂੰ ਅੰਮ੍ਰਿਤ ਛਕਾਉਣਗੇ। ਖੰਡੇ ਬੱਟ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੀਏ, ਲੋਕ ਸੁਖੀਏ, ਪ੍ਰਲੋਕ ਸਹੇਲੇ ਹੋਣ। ਇੱਕ ਵਾਰ ਸਾਰੀ ਸੰਗਤ ਆਪੋ ਆਪਣੀ ਰਸਨਾ ਤੋਂ ਪਿਆਰ ਸਤਿਕਾਰ ਨਾਲ ਗੱਜ ਕੇ ਕਹੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ। ਲੋ ਸਰਵਣ ਕਰਨਾ। ਹੁਣ ਜਗਤ ਮਾਤਾ ਗੰਗਾ ਜੀ ਆਪਣੇ ਹੱਥੀਂ ਕਹਿੰਦੇ ਨੇ ਕਿ ਇਹਨਾਂ ਨੇ ਪ੍ਰਸ਼ਾਦਾ ਤਿਆਰ ਕੀਤਾ, ਦੁੱਧ ਰਿੜਕਿਆ, ਮੱਖਣ ਦਾ ਪੇੜਾ ਕੱਢਿਆ, ਆਪ ਤਿਆਰ ਹੋਏ ਤੇ ਇਉਂ ਆਪਣੇ ਸਿਰ ਉੱਤੇ ਮੱਘਾਂ ਲੱਸੀ ਦਾ ਰੱਖਿਆ, ਪ੍ਰਸ਼ਾਦੇ ਰੱਖੇ। ਇਉਂ ਆਪਾਂ ਕਹਿ ਸਕਦੇ ਹਾਂ ਜਿਵੇਂ ਕੋਈ ਮਾਂ ਆਪਣੇ ਪੁੱਤਰ ਵਾਸਤੇ ਖੇਤਾਂ ਵਿੱਚ ਪੱਤਾ ਲੈ ਕੇ ਆਪ ਜਾਂਦੀ ਹੈ, ਜਿਵੇਂ ਕੋਈ ਮਾਂ ਆਪਣੇ ਪੁੱਤਰ ਵਾਸਤੇ ਖੇਤਾਂ 'ਚ ਪੱਤਾ ਲੈ ਕੇ ਆਪ ਜਾਂਦੀ ਹੈ, ਪ੍ਰਸ਼ਾਦਾ ਲੈ ਕੇ ਜਾਂਦੀ ਹੈ, ਇਉਂ ਜਗਤ ਮਾਤਾ ਗੰਗਾ ਜੀ ਨੇ ਸਾਦਾ ਲਿਬਾਸ ਧਾਰਨ ਕੀਤਾ ਤੇ ਪਕਵਾਨ ਮਿੱਸੇ ਪ੍ਰਸ਼ਾਦੇ ਗੰਢਾ ਆਚਾਰ ਮੱਘਾਂ ਲੱਸੀ ਦਾ ਲੈ ਕੇ ਆਪ ਇੱਕ ਸੇਵਾਦਾਰਨੀ ਉਹੀ ਦਾਸੀ ਟਹਿਲਣ। ਉਹਨੇ ਕਿਹਾ ਮਾਂ ਭਾਵੇਂ ਤੁਹਾਡਾ ਹੁਕਮ ਹੈ, ਪਾਤਸ਼ਾਹ ਦਾ ਹੁਕਮ ਹੈ ਕਿਸੇ ਨਾਲ ਨਹੀਂ ਜਾਣਾ, ਪਰ ਮੈਂ ਨਾਲ ਆਪ ਜਾਵਾਂਗੀ। ਅੱਜ ਮਰਮ ਗਿਆਨੀ ਬਾਬਾ ਬੁੱਢਾ ਜੀ ਨੂੰ ਬੇਨਤੀ ਕਰਾਂਗੀ, ਅਰਦਾਸ ਕਰਨ ਤੁਹਾਡੇ ਆਕੇ ਅੰਦਰ, ਕਿਉਂਕਿ ਮੈਂ ਆਪ ਕਰਮੋ ਅਤੇ ਪ੍ਰਿਥੀ ਚੰਦ ਦੀਆਂ ਗੱਲਾਂ ਕੰਨਾਂ ਨਾਲ ਸੁਣੀਆਂ ਨੇ। ਉਹ ਦਾਸੀ ਟਲਣ ਸੇਵਾਦਾਰੀ ਨਾਲ ਲੈ ਕੇ ਜਗਤ ਮਾਤਾ ਗੰਗਾ ਜੀ ਚਬਾਲ ਦੀ ਬੀੜ ਨੂੰ ਤੁਰ ਪੈ। ਜਦੋਂ ਨੇੜੇ ਪਹੁੰਚੇ ਕਹਿੰਦੇ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਆਉਂਦਿਆਂ ਵੇਖ ਕੇ ਜਗਤ ਮਾਤਾ ਗੰਗਾ ਜੀ ਨੂੰ ਖੁਸ਼ੀ ਵਿੱਚ ਝੂਮਣ ਲੱਗ ਪਏ। ਕਹਿੰਦੇ ਨੇ ਅੱਜ ਸਾਡੀ ਮਾਂ ਸਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆ ਰਹੀ ਹੈ, ਅੱਜ ਸਾਡੀ ਮਾਂ ਸਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆ ਰਹੀ ਹੈ, ਮਾਂ ਦੇ ਹੱਥੋਂ ਅੱਜ ਪ੍ਰਸ਼ਾਦਾ ਛਕ ਕੇ ਅਸੀਂ ਬੜੇ ਖੁਸ਼ ਹੋਵਾਂਗੇ। ਨੇੜੇ ਪਹੁੰਚੇ, ਆਪ ਮੱਘਾਂ ਲੱਸੀ ਦਾ ਸਿਰ ਤੋਂ ਲਾਇਆ, ਮਿੱਸੇ ਪ੍ਰਸ਼ਾਦੇ ਲਾਏ, ਬੈਠ ਗਏ ਨੇ ਜਗਤ ਮਾਤਾ ਗੰਗਾ ਜੀ ਕੋਲ, ਦਾਸੀ ਟਹਿਲਣ ਵੀ ਕੋਲ ਬੈਠ ਗਈ ਹੈ। ਹੁਣ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਉਹਨਾਂ ਪ੍ਰਸ਼ਾਦਿਆਂ ਵਿੱਚੋਂ ਇੱਕ ਗੰਢਾ ਕੱਢਿਆ, ਉਹ ਗੰਢਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਆਪਣੇ ਦੋਨਾਂ ਹਥੇਲੀਆਂ ਵਿੱਚ ਲਿਆ। ਜਦੋਂ ਜ਼ੋਰ ਦੀ ਉਸ ਗੰਢੇ ਨੂੰ ਨੱਪਿਆ, ਕਹਿੰਦੇ ਉਹਦੇ ਵਿੱਚੋਂ ਇੱਕ ਕੁਰੁੰਬਲੀ ਨਿਕਲੀ, ਉਹ ਬਾਹਰ ਜਾ ਪੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ ਆਤਮਾ ਉਸ ਪਰਿਪੂਰਨ ਪਰਮਾਤਮਾ ਨਾਲ ਜੁੜ ਗਈ, ਪਰਿਪੂਰਨ ਪਰਮਾਤਮਾ ਨਾਲ ਜੁੜ ਗਈ। ਕਹਿੰਦੇ ਮਾਂ ਨਾਲੇ ਛਕਦੇ ਆ ਪ੍ਰਸ਼ਾਦਾ ਤੇ ਨਾਲੇ ਤੇਰੇ ਹੱਕ ਅੰਦਰ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਆ, ਤੇਰੀ ਕੁੱਖੋਂ ਐਸਾ ਮਹਾਬਲੀ ਗੁਰੂ ਸੂਰਮਾ ਪੈਦਾ ਹੋਵੇਗਾ, ਜਿਵੇਂ ਅਸੀਂ ਗੰਢਾ ਭੰਨਿਆ ਇਸੇ ਤਰ੍ਹਾਂ ਉਹ ਜ਼ਾਲਮਾਂ ਦੇ ਸਿਰ ਭੰਨੇਗਾ, ਜਿਹੜਾ ਇਹਦੇ ਦਰ ਤੇ ਨੀਵਾਂ ਹੋ ਕੇ ਆਵੇਗਾ ਉਸ ਘਰ ਵਿੱਚੋਂ ਝੋੜੀਆਂ ਭਰ ਕੇ ਜਾਵੇਗਾ, ਜਿਹੜਾ ਇਹਦੇ ਦਰ ਤੇ ਚੜ੍ਹਾਈ ਕਰਕੇ ਆਵੇਗਾ ਉਹ ਹਮੇਸ਼ਾ ਹੀ ਇੱਥੋਂ ਹਾਰ ਖਾ ਕੇ ਜਾਵੇਗਾ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨਾਲੇ ਪ੍ਰਸ਼ਾਦਾ ਛਕਦੇ ਨੇ ਤੇ ਨਾਲੇ ਜਗਤ ਮਾਤਾ ਗੰਗਾ ਵਾਸਤੇ ਉਸ ਦੀਨ ਦੁਨੀਆਂ ਦੇ ਮਾਲਕ ਅੱਗੇ ਇੱਕ ਅਰਦਾਸ ਕਰਦੇ ਨੇ, ਉਹ ਅਰਦਾਸ ਦਾ ਪ੍ਰਗਟਾਵਾ ਅਰਸ਼ੀ ਦਾ ਢਾਂਡੀ ਜਿਹਾ ਚੰਦ ਲੈਣਾ ਵਿੱਚ ਹੇ Oh,
ਦਿਆਂ ਮੈਂ ਸੁਣਾ ਮੈਨੂੰ ਬਹੁਤ ਸਤਾਇਆ ਭੁੱਖ ਨੇ ਮੈਨੂੰ ਬਹੁਤ ਸਤਾਇਆ ਭੁੱਖ ਨੇ ਹੁਣ ਲਿਆ ਪਰ ਸ਼ਾਦ ਸ਼ਿਕਾ ਹੁਣ ਲਿਆ ਪਰ ਸ਼ਾਦ ਸ਼ਿਕਾ ਹੁਣ ਲਿਆ ਪਰ ਸ਼ਾਦ ਸ਼ਿਕਾ ਮਿਸੇ ਲੈ ਪਰ ਸ਼ਾਦੇ ਮਾਤ ਤੋਂ ਮਿਸੇ ਲੈ ਪਰ ਸ਼ਾਦੇ ਮੁੱਖ ਚੋਂ ਬੋਲਦੇ ਪਾਨੇ ਗੰਢੇ ਨੂੰ ਮੁੱਖ ਚੋਂ ਬੋਲਦੇ ਮਾਤਾ ਤੈਨੂੰ ਦਈਏ ਸੁਣਾ ਅੜੇਗਾ ਸੂਰਮਾ ਅੱਗੇ ਕੋਈ ਨਾ ਅੜੇਗਾ ਸੂਰਮਾ ਛੱਦ ਲੈਣ ਗਿਆ ਤੈਗੀ ਉੱਠਾ ਛੱਦ ਲੈਣ ਗਿਆ ਤੈਗੀ ਉੱਠਾ ਛੱਦ ਲੈਣ ਗਿਆ ਤੈਗੀ ਉੱਠਾ ਮਦਾਨੇ ਵੇਖ ਕੇ ਉਹਨੂੰ ਵਿੱਚ ਮਦਾਨੇ ਵੇਖ ਕੇ ਵੈਰੀ ਨੱਸਣਗੇ ਜਾਨ ਬਚਾ ਵੈਰੀ ਨੱਸਣਗੇ ਜਾਨ ਬਚਾ ਬਚਨ ਸੁਣ ਕੇ ਬਾਬਾ ਸਾਹਿਬ ਦੇ ਬਚਨ ਸੁਣ ਕੇ ਬਾਬਾ ਸਾਹਿਬ ਬਾਬਾ ਬੁੱਢਾ ਜੀ ਨੇ ਕਿਹਾ ਮਾਂ ਤੁਮਰੇ ਗ੍ਰਹਿ ਪ੍ਰਗਟੇਗਾ ਯੋਧਾ ਤੁਮਰੇ ਗ੍ਰਹਿ ਪ੍ਰਗਟੇਗਾ ਯੋਧਾ ਜਾਕੋ ਬਲ ਗੁਣ ਕਿਨੂੰ ਨਾ ਸੋਧਾ ਮਾਂ ਤੇਰੀ ਕੁੱਖੋਂ ਐਸਾ ਮਹਾਬਲੀ ਗੁਰੂ ਸੂਰਮਾ ਪੈਦਾ ਹੋਵੇਗਾ ਜਿਵੇਂ ਅਸੀਂ ਗੰਢਾ ਭੰਨਿਆ ਹੈ ਇਸੇ ਤਰ੍ਹਾਂ ਉਹ ਜਾਲਮਾਂ ਦੇ ਸਿਰ ਭੰਨੇਗਾ
ਜਿਹਨਾਂ ਦੇ ਦਰ ਉੱਤੇ ਨੀਵਾਂ ਹੋ ਕੇ ਆਵੇਗਾ ਉਸ ਘਰ ਵਿੱਚੋਂ ਚੋਲੀਆਂ ਭਰ ਕੇ ਜਾਵੇਗਾ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ ਕੀਤੀ ਅਰਦਾਸ ਪੂਰੀ ਹੋਈ। ਇਹ ਸਾਰੀਆਂ ਖਬਰਾਂ ਜਦੋਂ ਪ੍ਰਿਥੀ ਚੰਦ ਨੂੰ ਲੱਗ ਗਈਆਂ, ਪ੍ਰਿਥੀ ਚੰਦ ਤੇ ਕਰਮੋ ਸੋਚਦੇ ਨੇ ਕਿ ਕਿਉਂ ਨਾ ਵੇ ਪੁੱਤਰ ਹੋਣ ਤੋਂ ਪਹਿਲਾਂ ਪਹਿਲਾਂ ਖਤਮ ਕਰਵਾ ਦਿੱਤਾ ਜਾਵੇ। ਇਹ ਲਾਹੌਰ ਗਿਆ, ਲਾਹੌਰੋਂ ਸੂਲੀ ਖਾਂ ਨੂੰ ਚੜਾ ਕੇ ਲਿਆਇਆ। ਸੂਲੀ ਖਾਂ ਇੱਕ ਰਾਤ ਇਹਦੇ ਪਿੰਡ ਹੇਰਾਂ ਠਹਿਰਿਆ, ਸਵੇਰੇ ਘੋੜੇ ਤੇ ਸਵਾਰ ਹੋਇਆ, ਘੋੜਾ ਐਸਾ ਤਰਪਕਿਆ ਇਹ ਬਲ ਦੇ ਪੱਠੇ ਵਿੱਚ ਜਾ ਪਿਆ, ਸੂਲੀ ਥਾਂ ਮਰ ਗਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਉਸ ਦੀਨ ਦੁਨੀਆ ਦੇ ਮਾਲਕ ਦਾ ਧੰਨਵਾਦ ਕਰਦਿਆਂ ਆਪਣੀ ਪਾਵਨ ਰਸਨਾ ਤੋਂ ਉਚਾਰਨ ਕਰਦੇ ਨੇ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ। ਸੁਲਹੀ ਖਾਂ ਦਾ ਭਤੀਜਾ ਹੋਇਆ ਅੱਗੋਂ ਸੁਲਭੀ ਖਾਂ। ਇਹਨੇ ਮੂੰਹ ਤੇ ਹੱਥ ਫੇਰ ਕੇ ਕਿਹਾ, ਕਈ ਵਾਰ ਬੰਦੇ ਕਹਿੰਦੇ ਨੇ ਮੈਂ ਫਲਾਣਾ ਸੋਹਦਾ ਪੁੱਤ ਪੋਤਰਾ ਨੇ, ਮੂੰਹ ਤੇ ਹੱਥ ਫੇਰ ਕੇ ਕਹਿਣਾ ਜੇ ਫਲਾਣੇ ਨੂੰ ਮੈਂ ਕਟਾਪਾ ਨਾ ਚਾੜਿਆ, ਫਲਾਣੇ ਦਾ ਮੈਂ ਖਾਤਮਾ ਨਾ ਕਰਕੇ ਆਇਆ, ਤਾਂ ਮੈਨੂੰ ਫਲਾਣੇ ਸੋਹਦਾ ਪੁੱਤ ਪੋਤਰਾ ਨਾ ਕਿਉਂ। ਤੇ ਕਹਿੰਦੇ ਨੇ ਮੂੰਹ ਤੇ ਹੱਥ ਫੇਰ ਕੇ ਨੇ ਕਿਹਾ ਸੀ, ਮੇਰੇ ਚਾਚੇ ਨੂੰ ਰਸਤੇ ਵਿੱਚ ਇਹਨਾਂ ਮਰਵਾਤਾ ਧੋਖੇ ਨਾਲ, ਮੈਂ ਉਸ ਗੁਰੂ ਦਾ ਖਾਤਮਾ ਕਰਕੇ ਆਵਾਂਗਾ, ਪਰ ਰਸਤੇ ਵਿੱਚ ਇਹਦਾ ਵੀ ਇਸ ਤਰ੍ਹਾਂ ਦਾ ਅਸ਼ਰ ਹੋ ਗਿਆ। ਸਾਹਿਬ ਕਹਿੰਦੇ ਨੇ ਗਰੀਬਾਂ ਉੱਪਰ ਜੇ ਖਿੰਚੈ ਦਾੜੀ, ਪਾਰ ਬ੍ਰਹਮ ਸਾ ਅਗਰ ਮੈਂ ਸਾੜੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਵਕਤ ਦੀ ਨਜ਼ਾਕਤ ਨੂੰ ਪਹਿਚਾਣਿਆ। ਉਹ ਗੱਲ ਇਨ ਬਿਨ ਸੱਤ ਹੋਣੀ ਸੀ ਜੋ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਕਹਿ ਦਿੱਤੀ। ਪਹਿਲਾਂ ਗੁਰੂ ਕਿਆਂ ਨੂੰ ਕਦਰੋਂ ਭਾਜੜ ਪੈ ਗਈ, ਮਾਝੇ ਵਿੱਚ ਪਾਣੀ ਦੀ ਔੜ ਲੱਗ ਗਈ। ਸਿੱਖੀ ਦੇ ਪ੍ਰਚਾਰ ਵਾਸਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਮਾਝੇ ਦੇ ਇਲਾਕੇ ਵਿੱਚ ਵਿਚਰ ਰਹੇ ਨੇ ਪਿੰਡਾਂ ਵਿੱਚ, ਤੇ ਵਡਾਲੀ ਦੇ ਚੌਧਰੀ ਏਮੇ ਨੇ ਬੇਨਤੀ ਕੀਤੀ, ਪਾਤਸ਼ਾਹ ਇਸ ਵੱਲੋਂ ਹਕੂਮਤ ਆਪ ਉੱਪਰ ਸਖਤੀ ਕਰ ਰਹੀ ਹੈ, ਆਪ ਕੁਝ ਸਮੇਂ ਵਾਸਤੇ ਆਪਣੇ ਪਰਿਵਾਰ ਨੂੰ ਮੇਰੇ ਪਿੰਡ ਵਡਾਲੀ ਠਹਿਰਾ ਦਿਓ। ਚੌਧਰੀ ਹੇਮੇ ਦੀ ਹਵੇਲੀ ਵਿੱਚ ਧੰਨ ਗੁਰੂ ਅਰਜਨ ਦੇਵ ਮਰਦੇ ਮਹਿਲ ਜਗਤ ਮਾਤਾ ਗੰਗਾ ਜੀ ਆਪ ਸਿੱਖਾਂ ਦਾ ਨਿਵਾਸ ਕਰਵਾਇਆ। ਇੱਥੇ ਜਗਤ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲੱਗਾ। 1595 ਈਸਵੀ 1652 ਬਿਕਰਮੀ ਹਾੜ ਸੁਦੀ 7 ਨੂੰ ਜਗਤ ਮਾਤਾ ਗੰਗਾ ਜੀ ਦੀ ਕੁੱਖੋਂ 6ਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਰਦਾ ਅਵਤਾਰ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਦਇਆ, ਨਿਮਰਤਾ, ਸੰਜਮ, ਸਹਿਣਸ਼ੀਲਤਾ ਅਤੇ ਸੰਤੋਖ, ਇਹ ਪੰਜ ਪਿਆਲੇ ਨੇ। ਪੰਜ ਪਿਆਲੇ ਪੰਜ ਪੀਰ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ, ਪੰਜ ਪਿਆਲੇ ਪੰਜ ਪੀਰ ਛੱਟਮ, ਉਹ ਮਹਾਬਲੀ ਗੁਰੂ ਸੂਰਮਾ ਜੋ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਜਿਹਨਾਂ ਤਖਤ ਦੀ ਰਚਨਾ ਕੀਤੀ। ਪੰਜ ਪਿਆਲੇ ਪੰਜ ਪੀਰ ਛੱਟਮ, ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਟੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਣ ਗੁਰ ਸੂਰਮਾ ਵੱਡ ਯੋਧਾ ਬਹੁ ਪਰਿਓ ਪਕਾਰੀ, ਪੁੱਛਣ ਸਿੱਖ ਅਰਦਾਸ ਕਰ 6 ਮਹਿਲਾਂ ਤੱਕ ਦਰਸ ਨਿਹਾਰੀ, ਅਗਮੈ ਗੋਚਰ ਸਤਿਗੁਰ ਬੋਲੇ ਮੁਖ ਤੇ ਸੁਣੋ ਸੰਸਾਰੀ, ਕਰ ਜੁਗ ਪੀੜੀ ਸੋਟੀਆਂ ਨੇ ਚਲ ਨੀਮ ਉਸਾਰ ਖਿਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਬੋਲ ਚੁੱਕ ਦੀ ਖਿਮਾ ਨਿਯਤ ਕੀਤਾ ਸਮਾਂ ਹੋ ਗਿਆ। ਅਗਲਾ ਪ੍ਰੋਗਰਾਮ ਸਨਮਾਨਯੋਗ ਛੋਟੇ ਵੀਰ ਸਿਕਵਿੰਦਰ ਸਿੰਘ ਐਮ ਏ ਸਾਹਿਬ ਪਾਸੋ ਸਰਵਣ ਕਰੋ। ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰਾ ਇਤਿਹਾਸ ਦੇ ਸਤਿਕਾਰ ਵਿੱਚ ਮਾਣ ਪਹੁੰਚਿਆ। ਮੇਰੇ ਛੋਟੇ ਵੀਰ ਸਰਦਾਰ ਜਸਬੀਰ ਸਿੰਘ ਮੋਹਲੇ ਕੇ ਮਹਾਨ ਪੰਥਕ ਕਵੀਸ਼ਰੀ ਜਥਾ, ਜਿਹਨਾਂ ਮੇਰੇ ਤੋਂ ਉਪਰੰਤ ਹਾਜ਼ਰੀ ਭਰਨੀ ਹੈ, ਉਹਨਾਂ ਵੱਲੋਂ ਵੀ ਢਾਡੀ ਇੱਥੇ ਨੂੰ ਬਹੁਤ ਸਾਰਾ ਮਾਣ ਪਹੁੰਚਿਆ। ਹਾਰਦਿਕ ਤੌਰ 'ਤੇ ਸਾਰੇ ਜਥੇ ਦਾ ਧੰਨਵਾਦ। ਸਤਿਗੁਰੂ ਤੁਹਾਨੂੰ ਸਾਰਣ ਚੜ੍ਹਦੀ ਕਲਾ ਬਖਸ਼ੇ। ਇੱਕ ਵਾਰ ਸਾਰੀ ਸੰਗਤ ਗੱਜ ਕੇ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਹਾਡਾ ਸੇਵਕ ਢਾਡੀ ਜਥਾ ਭਾਈ ਪੂਰਨ ਸਿੰਘ ਅਰਸ਼ੀ, ਪਿੰਡ ਸੁਲਤਾਨ ਸ਼ਬਾਜ ਕਲੋਨੀ ਅੰਮ੍ਰਿਤਸਰ। ਸਾਰੀ ਸੰਗਤ ਗੱਜ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।